So this is Mohit from Mullapur in red. ਗਿੰਦਰ ਜਲਦੀ ਆ ਜਾਓ, ਗਿੰਦਰ ਚਮਕੌਰ ਸਾਹਿਬ, ਆ ਨੌਜਵਾਨ ਗਿੰਦਰ ਜਿਹੜਾ ਪੁੱਜ ਗਿਆ, ਆ ਵੀ ਸਰਬਜੀਤ ਤੋਗਾ ਉਧਰ ਚਾਲੀ ਫਿਰ ਕੁਸ਼ਤੀ ਯੋਧੇ ਤੇ ਅਮਰਜੀਤ ਦੇ ਦਰਮਿਆਨ ਹੈ। ਇੱਕ ਪਾਸੇ ਮੋਹਿਤ ਹੈ, ਦੂਜੇ ਪਾਸੇ ਦੀਪਕ ਚਮਕੌਰ ਸਾਹਿਬ। ਅਗਲੀ ਕੁਸ਼ਤੀ ਸਲੀਮ ਤੇ ਨਾਲ ਸੋਨੂੰ ਪੰਚਕੂਲਾ। ਸਲੀਮ ਪਹਿਲਵਾਨ ਤੇ ਸੋਨੂੰ ਪੰਚਕੂਲਾ ਇਹ ਵੀ ਤਿਆਰ ਬਚਾਰੇ ਹੋ ਅਗਲੀ ਕੁਸ਼ਤੀ ਦਾ ਪਹਿਲਵਾਨਾਂ ਦੀ ਗੱਲ ਹੋਣੀ ਹੈ। ਨਾਲ ਹੀ ਸ਼ੰਕਰ ਬਲਾਸਕਰ ਸ਼ਕਤੀ ਪਹਿਲਵਾਨ ਧਨੌੜਾ, ਇਸੇ ਤਰ੍ਹਾਂ ਵਿਕਾਸ ਜਿੰਦਰ ਅਸ਼ਰਫ ਮੰਗਲੋੜ ਇਹ ਵੀ ਤਿਆਰ ਬਚਾ ਰਹਿਣਗੇ। ਇਹ ਵੀ ਪਹਿਲਵਾਨ ਜਿਹੜੇ ਤਿਆਰ ਬਚਾ ਰਹਿਣਗੇ, ਜਿਹਨਾਂ ਦਾ ਮੈਂ ਨਾਂ ਨਾ ਕੀਤਾ ਹੈ, ਇਹ ਵੀ ਪਹਿਲਵਾਨ ਜਿਹੜੇ ਤਿਆਰ ਬਚਾ ਰਹਿਣਗੇ। ਉਧਰ ਘੱਗਰ ਸਾਹਿਬ ਵਾਲਾ ਰੀਕਾ ਵੀ ਪੁੱਜਿਆ ਹੋਇਆ ਹੈ, ਉਹਨਾਂ ਵੀ ਤਹਿ ਦੋ ਧਨਵਾਦ ਕਰਦੇ ਹੈ। ਤੇ ਨਾਲ ਹੀ ਮਨੂ ਟੋਰ ਸਾਹਿਬ ਵੀ ਚੇਚੇ ਤੌਰ ਤੇ ਪੁੱਜੇ ਹੋਏ ਹੈ, ਉਹਨਾਂ ਦਾ ਵੀ ਤਹਿ ਦੋ ਧਨਵਾਦ ਕਰਦੇ ਹੈ। ਲੈ ਜੀ ਉਧਰ ਸਾਡੇ ਸਰਕਾਰ ਤੇ ਬੜੇ ਦਾਨੀ ਨੇ ਸਰਦਾਰ ਦਰਬਾਰਾ ਸਿੰਘ ਜੀ ਕਚਹਿੜੀ ਵਾਲੇ, ਬਹੁਤ ਵਧੀਆ ਕੁਸ਼ਤੀਆਂ ਤੇ ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋ। ਲਓ ਜੀ ਅਗਰ ਸਾਡੇ ਵਿੱਚ ਪਹਿਲਵਾਨ ਦਲਜੀਤ ਸਿੰਘ ਜੀ, ਬਾਬਾ ਭਗਤੀ ਨਾਥ ਕੁਸ਼ਤੀ ਖਾੜਾ ਮਾਛੀਵਾੜਾ, ਕੌਰ ਪਹਿਲਵਾਨ ਸਤਨਾਮ ਪਹਿਲਵਾਨ ਜੀ ਖਾੜੇ ਪਾਤਸ਼ਾਹ ਵਿੱਚ ਪਹੁੰਚਦੇ ਨੇ, ਉਹਨਾਂ ਦਾ ਅਸੀਂ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਜੀ। ਬਾਬਾ ਭਗਤੀ ਨਾਥ ਕੁਸ਼ਤੀ ਖਾੜਾ ਮਾਛੀਵਾੜਾ ਦੇ ਸੰਚਾਲਕ ਦਲਜੀਤ ਪਹਿਲਵਾਨ ਜੀ ਆਪਣੇ ਪੱਠਿਆਂ ਨੂੰ ਲੈ ਕੇ ਪਹੁੰਚਦੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਜੀ। ਪਹਿਲਵਾਨ ਸਿਕੰਦਰ ਸਿੰਘ ਜੀ ਖਾੜਾ ਲੰਗੇ, ਇਤਨੀ ਬੋਲੀ ਕਈ ਰੋਸਤਮੰਦ ਭਾਰਤ ਕੇਸਰੀ ਪਹਿਲਵਾਨ ਤਿਆਰ ਕਰਕੇ ਸਾਡੇ ਪੰਜਾਬ ਦੀ ਝੋਲੀ ਪਾਏ ਨੇ।